अभी मैं सुनता था परिया जैसे गए याद आगरा गए आगरा जान चले हो गए तो बहुत ही मंदभागी खबर सामने आ रही है। पानी वाली टैंकी दे विच डिगण करके एक दो सालां दे मुंडे दी मौत हो गई है। बहुत ही दिल नूं झंझोड़ के रख देने वाली खबर है। मापे किते बाहर गए हुए सी तां बच्चा खेडदा पिया सी, खेडदा खेडदा अचानक पानी वाली टैंकी च डिग पिया। मापे आले दुआले जाके लभण लग पे। कई घंटिया तक बच्चियां दी भाल तों बाद जद मापिया ने टंकी खोल के देखी तां बच्चे दी लाश पानी च तैर रही सी। तां बहुत ही मंदभागी खबर है मोहाली तो सामने आ रही है, जिथे एक दो साल के मासूम की मौत लापरवाही के कारण हो गई। लोगों का कहना है कि जेकर मापे अपने बच्चों का ध्यान रखते तो यह हादसा हुण टल सकता सी, पर हुणी नूं कौन टल सकता है। मोहाली के सैक्टर 78 दे विचों एक खबर सामने आ रही है, जिथे दो साल का कृष्णा जो कि खेडते वक्त अचानक टंकी दे विच डिग पिया, जिस कारण ਉਹ ਟੰਕੀ ਦੇ ਪਾਣੀ ਅੰਦਰ ਡੁੱਬ ਗਿਆ ਅਤੇ ਉਸਦੀ ਮੌਤ ਹੋ ਗਈ। ਕ੍ਰਿਸ਼ਨਾ ਆਪਣੇ ਮਾਪਿਆਂ ਦਾ ਇਕਲੌਤਾ ਮੁੰਡਾ ਸੀ। ਦੱਸਿਆ ਇਹ ਵੀ ਜਾ ਰਿਹਾ ਕਿ ਘਟਨਾ ਵੇਲੇ ਉਸਦੇ ਮਾਪੇ ਨਵੇਂ ਮਕਾਨ ਦੀ ਉਸਾਰੀ ਦੇ ਲਈ ਕਿੱਧਰ ਗਏ ਹੋਏ ਸੀ, ਕਿਤੇ ਹੋਰ ਪਾਸੇ ਗਏ ਹੋਏ ਸੀ। ਤਾਂ ਮੋਹਾਲੀ ਸੈਕਟਰ 78 ਦੇ ਵਿੱਚ ਇਹ ਨਵੀਂ ਉਸਾਰੀ ਚੱਲ ਰਹੀ ਸੀ ਮਕਾਨ ਦੀ। ਮਾਪਿਆਂ ਦੇ ਨਾਲ ਇਹ ਕ੍ਰਿਸ਼ਨਾ ਜਿਹੜੇ ਕਿ ਪ੍ਰਵਾਸੀ ਨੇ ਇਹ ਇਸੇ ਘਰ ਦੇ ਅੰਦਰ ਰਹਿੰਦੇ ਸੀ। ਤਾਂ ਜਿਹੜੀ ਪਾਣੀ ਵਾਲੀ ਟੰਕੀ ਹੈ ਉਸ ਨੂੰ ਇੱਕ ਗੱਤੇ ਦੇ ਬੋਰਡ ਦੇ ਨਾਲ ਟਕਿਆ ਹੋਇਆ ਸੀ। ਤਾਂ ਜਿਹੜਾ ਬੱਚਾ ਹੈ ਉਹ ਖੇਡਦਾ ਖੇਡਦਾ ਉਸ ਟੰਕੀ ਦੇ ਵਿੱਚ ਡਿੱਗ ਪਿਆ, ਪਾਣੀ ਦੇ ਵਿੱਚ ਡੁੱਬਣ ਕਰਕੇ ਉਸਦੀ ਮੌਤ ਹੋ ਗਈ। ਕਈ ਘੰਟਿਆਂ ਤੱਕ ਮਾਪੇ ਲੱਭਦੇ ਰਹੇ ਪਰ ਬੱਚਾ ਲੱਭਿਆ ਨਹੀਂ। ਬਾਅਦ ਦੇ ਵਿੱਚ ਜਦ ਟੰਕੀ ਖੋਲ੍ਹ ਕੇ ਦੇਖੀ ਗਈ ਤਾਂ ਮਾਪੇ ਹੈਰਾਨ ਰਹਿ ਗਏ ਕਿ ਉਹਨਾਂ ਦੇ ਨਾਲ ਇਹ ਵਾਪਰ ਕੀ ਗਿਆ। ਕਿਆ ਨਾਮ ਕਿਆ ਆਪਣਾ? ਫੁੱਤੁਲ ਦੇਵੇ। ਹਾਂਜੀ ਫੁੱਤੁਲ ਦੇਵੇ। ਕਿਆ ਹੁਆ ਗਿਆ ਗਾ? बच्चे काम पे चले गया था, उसका मम्मी है, बच्चे टैंकी में डूब गया था। हाँ तो किस में गिर गया था? वो पानी वाला होते नहीं रहते नीचे, उसी में डूबा था। अच्छा हाँ। तो काम चल रहा था? वो मम्मी काम पे चले गए थे कोठी, हम और दूसरे जगह रहते हैं, मेरे भाभी है। आपको पता कैसे चला? मेरे भाभी मेरे कमरे गए थे भेंट करने, बोला कि दीदी लड़का नहीं मिल रहा है। बोले अच्छा चलो साथ में जाते घूमने देखने, सगर 79-80 को जो कहीं नहीं पता चल रहा है। फिर आपको देखे डंडे से मारे, उसमें पानी में तो बच्चे ऊपर फेंक दिया। तो आपने मकान मालिक को बोला नहीं इसको टंकी को बंद करो? मकान मालिक को जे रहेगा बंदा वही तो बोलेगा, भैया हम तो दूसरे जगह रहते हैं, जब भाई जे रहते हैं उसको तो बोलना चाहिए कि टंकी ढको, हम तो और दूसरे जगह रहते हैं नहीं, हम क्या कर सकते। अगर मेरे पास रहता तभी तो। कितने साल का बच्चा था? 2.5 साल का बच्चे थे। क्या नाम क्या था? क्रिस। इसके फादर क्या करते हैं? दिहाड़ी करता है, लेबरी वाला। वही कोठी में ही? नहीं और दूसरे जगह करता है। तो जिसकी मदर है वो भी कोठी में काम करती है? हाँ वो भी कोठी में करता हूँ, है उसका मंदिर। जहाँ बच्चे की डेथ हुई उसी कोठी में काम करती है? नहीं और दूसरे जगह कोठी करता है, उसमें रहता है। बच्चा लापता है, सानू डिगे दा नहीं पता, सानू कुछ नहीं पता भी बच्चा गया किथे। असी तां इधर उधर देखिया, जो देखिया तां कहिंदे वी बच्चा पानी च हो सकदा है। ਤਾਂ ਫਿਰ ਮੈਂ ਪਾਣੀ 'ਚ ਵੀ ਉਹ ਪਾਈਪ ਕੱਟ ਕੇ ਮੂੰਹ ਨਾਲ ਪਾਣੀ ਖਿੱਚੋ ਵੀ ਨਹੀਂ ਹੋਇਆ।
ਕੁਦਰਤੀ ਜਮਾਦਾਰ ਇੱਥੋਂ ਲੰਘ ਰਿਹਾ ਸੀ, ਮੈਂ ਉਹਨੂੰ ਆਵਾਜ਼ ਮਾਰੀ, ਮੈਂ ਕਿਹਾ ਰਮੇਸ਼ ਹੋਰ ਤਾਂ ਇਹਨਾਂ ਨੇ ਸਾਰੇ ਕਿਤੇ ਦੇਖ ਲਿਆ, ਗੁਰਦੁਆਰੇ ਵੀ ਦੇਖ ਲਿਆ, ਲੰਗਰ ਵੀ ਦੇਖ ਲਿਆ, ਸਾਰੇ ਕਿਤੇ ਦੇਖ ਲਿਆ, ਤੂੰ ਦੇਖ। ਫਿਰ ਉਹਨੇ ਕੀ ਕੀਤਾ ਵੀ 8-10 ਬਾਲਟੀਆਂ ਜਦੋਂ ਪਾਣੀ ਨਾਲ ਕੱਢ ਕੇ ਇੱਥੇ ਸਿੱਟੀਆਂ, ਅਤੇ ਜਮੈਂਟੋ ਵਾਲਾ ਸੀ, ਉਹਦਾ ਨੰਬਰ ਤਾਂ ਨਹੀਂ ਹੈ ਆਪਣੇ ਕੋਲ, ਆ ਗਿਆ ਜੀ। ਅੱਛਾ, ਇਹਨੇ ਬਹੁਤ ਮਿਹਨਤ ਕੀਤੀ ਹੈ। ਅੱਛਾ ਜੀ, ਇਹਨੇ ਇਹ ਆਇਆ ਜੀ ਸ਼ਿਲਨੇ। ਅੱਛਾ, ਫਿਰ ਜੀ ਫਿਰ ਉਹਨੇ ਕੀ ਕੀਤਾ ਇੱਥੇ ਬਾਂਸ ਉਹ ਵਿੱਚ ਹੀ ਪਿਆ, ਜਦੋਂ ਆਏ ਆਏ ਬਾਂਸ ਮਾਰਿਆ ਤਾਂ ਲਾਸ਼ ਬਾਹਰ ਆ ਗਈ, ਲਾਸ਼ ਅਸੀਂ ਨਹੀਂ ਦੇਖੀ। ਉਹਨੇ ਫਿਰ ਰੌਲਾ ਪਾਇਆ ਵੀ ਬੱਚਾ ਤਾਂ ਪਿਆ, ਫਿਰ ਬੱਚਾ ਕੱਢਿਆ, ਉਹ ਇਹਨਾਂ ਦੀਆਂ ਜਨਾਨੀਆਂ ਰਿਸ਼ਤੇਦਾਰ ਸਾਰੇ ਆ ਗਏ, ਠੀਕ ਹੈ, ਹੂਕਲਾਟ ਮੱਚ ਗਿਆ। ਫਿਰ ਇੱਧਰੋਂ ਪ੍ਰਧਾਨ ਦੀ ਕੋਠੀ ਉਹ ਹੈ ਨਹੀਂ, ਬੱਚੇ ਦੇ ਕੋਲ ਉਸ ਟਾਈਮ ਕੋਈ ਨਹੀਂ ਸੀਗਾ ਜਦੋਂ ਗਿਰਿਆ, ਉਦੋਂ ਸਾਨੂੰ ਨਹੀਂ ਪਤਾ ਜੀ। ਐਕਚੁਅਲ ਉਹਦੀ ਮਾਸੀ ਸੀ, ਉਹਨੂੰ ਦੇਖ ਰਹੀ, ਕਹਿੰਦੇ ਜੋ ਕਹਿੰਦੇ ਆ ਵੀ ਮਾਂ ਕੰਮ 'ਤੇ ਚਲੀ ਜਾਂਦੀ ਹੈ ਸਾਹਮਣੇ, ਮਾਸੀ ਕੋਲ ਉਮਰ 2 ਸਾਲ ਦੀ, ਚਲੋ ਪਿਓ ਵੀ ਕੰਮ ਨਹੀਂ ਕਰਦਾ, ਉਹ ਲੇਬਰ ਚੌਂਕ ਤੋਂ ਦਿਹਾੜੀ ਕਰਦਾ, ਆਨੰਦ ਕਿਸ਼ੋਰ ਉਹਦਾ ਨਾਮ ਹੈ। ਅੱਛਾ ਜੀ, ਉਹਦਾ ਮੋਬਾਈਲ ਘਰ ਵਾਲੀ ਕੋਲ ਹੈ, ਉਹਦੇ ਪਿਓ ਨੂੰ ਅਸੀਂ ਕੰਟੈਕਟ ਨਹੀਂ ਕਰਦੇ। ਇਸ ਕੋਠੀ ਤੋਂ ਚੌਂਕੀਦਾਰ ਹੀ ਕਰਦਾ ਸੀਗਾ ਜੀ, ਉਹ ਚੌਕੀਦਾਰ ਹੀ ਤਾਂ ਕੀ ਕਹਿ ਲਓ ਜੀ, ਵੀ ਉਹਨਾਂ ਨੇ ਇਹਨੂੰ ਰਹਿਣ ਲਈ ਜਗ੍ਹਾ ਦਿੱਤੀ ਵੀ, ਕੋਈ ਚੌਕੀਦਾਰਾਂ ਨਹੀਂ ਦਿੰਦੇ ਸੀ ਉਹਨੂੰ, ਇਹ ਸੀ ਵੀ ਮੈਨੂੰ ਰਹਿਣ ਲਈ ਜਗ੍ਹਾ ਮਿਲਦੀ ਹੈ, ਚਲੋ ਉਹ ਰਹੀ ਜਾਂਦਾ। ਕਿਹਦੀ ਕੋਠੀ ਕਿਹਦੀ ਹੈ ਇਹ? ਆਪਣਾ ਉਹਦੇ GM ਹੈ, ਰਿਟਾਇਰਡ ਰੋਡਵੇਜ਼ 'ਚੋਂ। ਅੱਛਾ ਜੀ, ਉਹਨਾਂ ਦੀ ਕੋਠੀ ਹੈ? ਉਹਨਾਂ ਦੀ ਹੈ। ਠੀਕ ਹੈ, ਕਿਆ ਆਪਕਾ ਨਾਮ ਕਿਆ ਹੈ? ਰਮੇਸ਼ ਹੈ ਜੀ। ਰਮੇਸ਼ ਜੀ, ਕਿਆ ਕਰਤੇ ਹੋ ਆਪ? ਕੂੜੇ ਕਾ ਕਾਮ ਹੈ, ਰੈਗ ਪਿਕਰ ਹੈ ਜੀ। ਅੱਛਾ, ਹੁਆ ਕਿਆ ਥਾ? ਬਸ ਜੀ, ਹਮਨੇ ਆਏ ਥੇ, ਅੰਕਲ ਬੋਲੇ ਥੋੜ੍ਹਾ ਪਾਣੀ ਨਿਕਾਲ ਦਿਓ, ਬੱਚਾ ਗੁੰਮ ਹੋ ਗਿਆ, ਤਾਂ ਉਦੀ ਮੈਂ ਦੇਖਿਆ ਜੀ, ਉਦੀ ਮੈਂ ਪਾਣੀ ਪੂਣੀ ਨਿਕਾਲਿਆ, 2-4 ਬਾਲਟੀ, ਇਹ ਫੱਟੇ ਫੁੱਟੇ ਨਿਕਲੇ ਜੋ ਉਦੀ ਮੈਂ ਪੜੇ ਹੋਏ ਥੇ, ਉਹ ਨਿਕਾਲੇ ਜੀ। ਥੋੜ੍ਹੀ ਦੇਰ ਬਾਅਦ ਉਹ ਆਪਣੇ ਆਪ ਹੀ ਉੱਪਰ ਹੈਗਾ ਜੀ, ਪਾਣੀ ਨਹੀਂ ਉੱਪਰ ਹੈਗਾ, ਉਹ ਜੋ ਪੀਜੇ ਵਾਲਾ ਖੜਾ ਥਾ ਨਾ, ਉਸਨੇ ਫਿਰ ਦੁਬਾਰਾ ਜਾ ਕੇ ਦੇਖਿਆ, ਜਾ ਕੇ ਪਾਣੀ ਕਾ ਭਰਿਆ ਹੋਇਆ ਪੂਰਾ, 10 ਫੁੱਟ ਡੂੰਘਾ ਜੀ, ਬਾਲਟੀਓ ਸੇ ਪਾਣੀ ਥੋੜ੍ਹਾ ਨਿਕਲੇਗਾ। ਡੂੰਘਾ ਤਾਂ 5-6 ਫੁੱਟ।